हाँ जी, सत श्री अकाल दोस्तों, तुहाडा स्वागत है जी साडे यूट्यूब चैनल हरीका जॉब अलर्ट ते। दोस्तों जेकर तुसी चैनल पहली बार विजिट कर रहे हो, चैनल नूं सबसक्राइब कर लो, बैल आइकन दबा लो हर नवीं अपडेट दे लई। तो दोस्तों डिपार्टमेंट ऑफ होम अफेयर्स एंड जस्टिस ने डीजीपी पंजाब नूं एक लैटर जारी किया है, जिहदे विच एग्जामीनेशन फीस स्ट्रक्चर दस्सिया गया जो आउण वाली रिक्रूटमेंट है पंजाब पुलिस 2021 ਉਹਦੇ ਲਈ। ਤੇ ਇਹਦੇ ਵਿੱਚ ਵੱਖਰੀਆਂ ਪੋਸਟਾਂ ਦੇ ਲਈ ਵੱਖਰਾ ਫੀਸ ਸਟਰਕਚਰ ਦੱਸਿਆ ਗਿਆ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਵਾਂ ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਐਗਜ਼ੈਕਟ ਨੰਬਰ ਦੱਸਾਂਗਾ, ਬਿਲਕੁਲ ਐਗਜ਼ੈਕਟ ਨੰਬਰ ਜੋ ਤੁਹਾਡੀ ਕਾਂਸਟੇਬਲ, ਹੈੱਡ ਕਾਂਸਟੇਬਲ ਤੇ ਸਬ ਇੰਸਪੈਕਟਰ ਦੀ ਭਰਤੀ ਆਉਣੀ ਹੈ ਤੇ ਉਹਦੇ ਵਿੱਚ ਕਿੰਨੇ ਕੈਂਡੀਡੇਟ ਕਿਹੜੀ ਭਰਤੀ ਦੇ ਲਈ ਰੱਖੇ ਜਾਣੇ ਆ, ਕਿੰਨੀਆਂ ਪੋਸਟਾਂ ਕਿਹੜੀ ਭਰਤੀ ਦੇ ਲਈ ਹੋਣੀਆਂ ਤੇ ਕਿਹੜੇ ਵਿੰਗ 'ਚ ਹੋਣੀਆਂ। ਠੀਕ ਹੈ, ਪੂਰਾ ਐਗਜ਼ੈਕਟ ਨੰਬਰ ਤੁਹਾਨੂੰ ਦੱਸਾਂਗਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਸ ਤੋਂ ਪਹਿਲਾਂ ਦੱਸਦਾ ਕਿ ਸਾਡੀ ਐਪ ਹੈ ਹਰੀਕਾ ਜੌਬ ਅਲਰਟ ਤੇ ਜਿਹਦਾ ਲਿੰਕ ਡਿਸਕ੍ਰਿਪਸ਼ਨ 'ਚ ਦਿੱਤਾ, ਜਿੱਥੇ ਤੁਹਾਨੂੰ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਮਿਲ ਜਾਏਗਾ ਇੰਟੈਲੀਜੈਂਸ ਕਾਂਸਟੇਬਲ ਦਾ, ਕਿਉਂਕਿ ਇੰਟੈਲੀਜੈਂਸ ਕਾਂਸਟੇਬਲ ਦੀ ਵੀ ਭਰਤੀ ਆ ਰਹੀ ਹੈ ਤੇ ਸਬ ਇੰਸਪੈਕਟਰ ਦਾ ਵੀ ਕੁਐਸਚਨ ਪੇਪਰ ਤੁਹਾਨੂੰ ਉੱਥੇ ਮਿਲ ਜਾਏਗਾ। ਤਾਂ ਦੋਸਤੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫੀਸ ਸਟਰਕਚਰ ਦੱਸਣ ਲੱਗਾ ਕਾਂਸਟੇਬਲ ਦਾ, ਤੇ ਭਰਤੀ ਨੋਟ ਕਰ ਲਓ ਕਿਹੜੇ ਵਿੰਗ 'ਚ ਕਾਂਸਟੇਬਲ ਦੀ ਆਣੀ ਹੈ। ਡਿਸਟ੍ਰਿਕਟ ਪੁਲਿਸ, ਆਰਮਡ ਪੁਲਿਸ, ਇੰਟੈਲੀਜੈਂਸ, ਇਨਵੈਸਟੀਗੇਸ਼ਨ ਤੇ ਟੈਕਨੀਕਲ ਸਰਵਿਸਿਜ਼ ਕੈਡਰ। ਤੇ ਹੈੱਡ ਕਾਂਸਟੇਬਲ ਦੀ ਹੈ ਜਿਹੜੀ ਉਹ ਇਕੱਲੇ ਇਨਵੈਸਟੀਗੇਸ਼ਨ ਕੈਡਰ ਦੇ ਵਿੱਚ ਹੈ। ਤੇ ਜਿਹੜੀ ਫੀਸ ਰੱਖੀ ਗਈ ਇਹਨਾਂ ਲਈ ਜਨਰਲ ਲਈ 1000 ਰੁਪਇਆ, ਐਕਸ ਸਰਵਿਸਮੈਨ 400, SC ST OBC 550, EWS 550 ਇਹ ਫੀਸ ਸਟਰਕਚਰ ਰੱਖਿਆ ਗਿਆ। ਸਬ ਇੰਸਪੈਕਟਰ ਦੀ ਜਿਹੜੀ ਭਰਤੀ ਹੈ ਉਹ ਡਿਸਟ੍ਰਿਕਟ ਪੁਲਿਸ, ਆਰਮਡ ਪੁਲਿਸ, ਇੰਟੈਲੀਜੈਂਸ, ਇਨਵੈਸਟੀਗੇਸ਼ਨ ਤੇ ਟੈਕਨੀਕਲ ਸਰਵਿਸਿਜ਼ ਦੇ ਵਿੱਚ ਆਣੀ ਆ। ਤੇ ਇਹਦੇ ਵਿੱਚ ਦੋਸਤੋ ਜਨਰਲ ਦੀ ਜਿਹੜੀ ਫੀਸ ਰੱਖੀ ਆ 1500 ਰੁਪਇਆ, ਐਕਸ ਸਰਵਿਸਮੈਨ 700, SC ST OBC 900, EWS 900 ਤੇ ਸਿਵਿਲੀਅਨ ਸਪੋਰਟ ਸਟਾਫ ਇਹ ਭਰਤੀ ਕਰਨਾ ਹੈ ਤੇ ਇਹਨਾਂ ਦੇ ਲਈ ਫੀਸ ਜਨਰਲ ਦੀ 1500, ਐਕਸ ਸਰਵਿਸਮੈਨ 700, SC ST OBC 900, EWS 900 ਤੇ PWD 900। ਤੇ ਇਹਦੇ ਵਿੱਚ ਦੱਸ ਦੇਵਾਂ ਕਿ PWD ਕੈਂਡੀਡੇਟ ਸਿਰਫ ਐਲੀਜੀਬਲ ਹੋਣਗੇ ਸਿਵਿਲੀਅਨ ਸਪੋਰਟ ਸਟਾਫ ਦੇ ਲਈ, ਬਾਕੀ ਦੇ ਲਈ ਉਹ ਐਲੀਜੀਬਲ ਨਹੀਂ ਹੋਣਗੇ। ਠੀਕ ਹੈ ਜੀ। ਤੇ ਹੁਣ ਅੱਗੇ ਤੁਹਾਨੂੰ ਐਗਜ਼ੈਕਟ ਮੈਂ ਨੰਬਰ ਦੱਸਣ ਲੱਗਾ ਕਿ ਕਾਂਸਟੇਬਲ, ਹੈੱਡ ਕਾਂਸਟੇਬਲ ਤੇ ਸਬ ਇੰਸਪੈਕਟਰ ਦੀ ਕਿਹੜੇ ਵਿੰਗ 'ਚ ਕਿੰਨੀਆਂ ਪੋਸਟਾਂ। ਤੇ ਦੋਸਤੋ ਇਹ ਬਹੁਤ ਹੀ ਅਹਿਮ ਜਾਣਕਾਰੀ ਹੈ ਤੇ ਸਿਰਫ ਤੁਹਾਨੂੰ ਸਭ ਤੋਂ ਪਹਿਲਾਂ ਸਾਡੇ ਚੈਨਲ 'ਤੇ ਦੇਖਣ ਨੂੰ ਮਿਲ ਰਹੀ ਹੈ। ਤੇ ਦੋਸਤੋ ਇਹਦੇ ਵਿੱਚ ਜਿਹੜਾ ਐਗਜ਼ੈਕਟ ਨੰਬਰ ਇਹਨਾਂ ਨੇ ਦੱਸਿਆ 9399 ਪੋਸਟਾਂ ਦਾ ਦੱਸਿਆ ਤੇ ਪੂਰਾ ਟੋਟਲ ਨੰਬਰ ਹੈ। ਤੇ ਇਹਦੇ ਵਿੱਚ ਸਪੋਰਟਸ ਪਰਸਨ ਨਹੀਂ ਹੈਗੇ। ਠੀਕ ਹੈ, ਇਸ ਚੀਜ਼ ਦਾ ਨੋਟ ਕੀਤਾ ਜਾਵੇ, ਸਪੋਰਟਸ ਪਰਸਨਸ ਨੂੰ ਛੱਡ ਕੇ ਬਾਕੀ ਜਿੰਨੀਆਂ ਪੋਸਟਾਂ ਲਈ 9399 ਦਾ ਟੋਟਲ ਐਗਜ਼ੈਕਟ ਨੰਬਰ ਦਿੱਤਾ ਗਿਆ ਤੇ ਸਪੋਰਟਸ ਦੀਆਂ ਮਿਲਾ ਕੇ ਮੇਰਾ ਖਿਆਲ 10,000 ਦੇ ਨੰਬਰ ਕਰੀਬ ਹੋ ਜਾਣਾ ਹੈ। ਸਭ ਤੋਂ ਪਹਿਲਾਂ ਆਪਾਂ ਕਾਂਸਟੇਬਲ ਦੀ ਗੱਲ ਕਰਾਂਗੇ। ਡਿਸਟ੍ਰਿਕਟ ਕੈਡਰ ਦੇ ਵਿੱਚ ਕਾਂਸਟੇਬਲ ਦੀ ਭਰਤੀ ਆਉਣੀ ਹੈ 2016 ਪੋਸਟਾਂ ਜੀ ਕਾਂਸਟੇਬਲ ਦੀਆਂ ਡਿਸਟ੍ਰਿਕਟ ਕੈਡਰ ਦੇ ਵਿੱਚ। ਆਰਮਡ ਦੇ ਵਿੱਚ 2346 ਆ, ਟੈਕਨੀਕਲ ਸਰਵਿਸਿਜ਼ ਦੇ ਵਿੱਚ 2128 ਆ, ਇੰਟੈਲੀਜੈਂਸ ਦੇ ਵਿੱਚ 936 ਆ, PBI ਪੰਜਾਬ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਵਿੱਚ 362 ਹੈ। ਤਾਂ ਇਹ ਜਿਹੜੀ ਭਰਤੀ ਹੈ ਕਾਂਸਟੇਬਲ ਦੀ, ਇੰਨਾ ਐਗਜ਼ੈਕਟ ਨੰਬਰ ਹੈ। ਤੁਹਾਨੂੰ ਪਤਾ ਹੋਣਾ ਕਿ 2016 ਤੇ 2346 ਪੋਸਟਾਂ ਡਿਸਟ੍ਰਿਕਟ ਤੇ ਆਰਮਡ ਕੈਡਰ ਦੇ ਵਿੱਚ ਜਿਹੜੀਆਂ ਅਨਾਊਂਸ ਹੋ ਵੀ ਚੁੱਕੀਆਂ ਨੇ ਤੇ ਇਹ ਹੋਣੀਆਂ ਬਾਕੀ ਨੇ। ਜਿਹੜਾ ਟੋਟਲ ਨੰਬਰ ਕਾਂਸਟੇਬਲ ਦਾ ਇਕੱਲਾ ਬਣਦਾ ਹੈ ਉਹ 7788 ਬਣਦਾ। ਤੇ ਹੈੱਡ ਕਾਂਸਟੇਬਲ ਦੀ ਆ ਜਿਹੜੀ ਉਹ ਸਿਰਫ ਪੰਜਾਬ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਵਿੱਚ ਹੀ ਦੇਖਣ ਨੂੰ ਮਿਲਣੀ ਆ ਤੁਹਾਨੂੰ, ਜਿਹਦੇ ਵਿੱਚ ਐਗਜ਼ੈਕਟ ਨੰਬਰ ਇਹਦਾ 787 ਪੋਸਟਾਂ ਦੱਸਿਆ ਗਿਆ। ਤੇ ਸਬ ਇੰਸਪੈਕਟਰ ਦੀ ਜਿਹੜੀ ਭਰਤੀ ਆ ਉਹ ਡਿਸਟ੍ਰਿਕਟ ਕੈਡਰ ਦੇ ਵਿੱਚ 87 ਰੱਖਣੇ ਆ ਜੀ, ਆਰਮਡ ਦੇ ਵਿੱਚ 97, ਟੈਕਨੀਕਲ ਸਰਵਿਸਿਜ਼ ਦੇ ਵਿੱਚ 199 ਤੇ ਇੰਟੈਲੀਜੈਂਸ ਦੇ ਵਿੱਚ 152, ਪੰਜਾਬ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਵਿੱਚ 299। ਤਾਂ ਜਿਹੜੇ ਟੋਟਲ ਸਬ ਇੰਸਪੈਕਟਰ ਰੱਖਣੇ ਆ ਪੰਜਾਬ ਪੁਲਿਸ ਦੇ ਵਿੱਚ 824 ਰੱਖਣੇ ਆ। ਠੀਕ ਹੈ, ਤੇ ਐਗਜ਼ੈਕਟ ਨੰਬਰ ਜਿਹੜਾ ਬਣਦਾ ਜੇ ਡਿਸਟ੍ਰਿਕਟ ਕੈਡਰ ਦੇ ਵਿੱਚ ਤਿੰਨੋਂ ਦਾ ਦੇਖੀਏ, ਸਬ ਇੰਸਪੈਕਟਰ, ਹੈੱਡ ਕਾਂਸਟੇਬਲ ਤੇ ਕਾਂਸਟੇਬਲ 2103 ਪੋਸਟਾਂ, ਆਰਮਡ ਦੀਆਂ 2443, ਟੈਕਨੀਕਲ ਦੀਆਂ 2327 ਤੇ ਇੰਟੈਲੀਜੈਂਸ ਦੀਆਂ 1088 ਤੇ PBI ਦੀਆਂ 1438 ਪੋਸਟਾਂ ਬਣਦੀਆਂ ਪੰਜਾਬ ਬਿਊਰੋ ਆਫ ਇਨਵੈਸਟੀਗੇਸ਼ਨ ਦੀਆਂ। ਤਾਂ ਜਿਹੜਾ ਐਗਜ਼ੈਕਟ ਨੰਬਰ ਟੋਟਲ ਬਣਦਾ, ਜੇ ਆਪਾਂ ਟੋਟਲ ਦੇਖੀਏ ਸਾਰਿਆਂ ਦਾ, ਸਬ ਇੰਸਪੈਕਟਰ ਦੀਆਂ 824 ਪੋਸਟਾਂ, ਹੈੱਡ ਕਾਂਸਟੇਬਲ 787, ਕਾਂਸਟੇਬਲ 7788 ਤੇ ਟੋਟਲ 9399 ਪੋਸਟਾਂ ਬਣਦੀਆਂ। ਤੇ ਐਗਜ਼ੈਕਟ ਨੰਬਰ ਇਹ ਆਪਣੇ ਕੋਲ ਆ ਚੁੱਕੇ ਆ। ਤੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਇਨਫੋਰਮੇਸ਼ਨ ਸ਼ੇਅਰ ਕਰ ਰਿਹਾ, ਬਹੁਤ ਅਹਿਮ ਜਾਣਕਾਰੀ ਹੈ, ਮੈਂ ਤੁਹਾਨੂੰ ਦੁਬਾਰਾ ਦੱਸ ਰਿਹਾ। ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਤੱਕ ਤੇ ਬਾਕੀ ਜਾਣਕਾਰੀ ਸਾਡੇ ਨਾਲ ਜੁੜੇ ਰਹੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।